ਮੋਹਾਲੀ ਚ ਬਣੇ ਸੈਂਟ ਜੋਸਫ ਸਕੂਲ ਚ ਅੱਜ ਬੱਚਿਆਂ ਦੇ ਮਾਤਾ ਪਿਤਾ ਦੇ ਵੱਲੋਂ ਸਕੂਲ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਬੱਚਿਆਂ ਦੇ ਮਾਤਾ ਪਿਤਾ ਦਾ ਆਰੋਪ ਹੈ ਕਿ ਸਕੂਲ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਨਜਾਇਜ਼ ਲੁੱਟ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਹਰ ਸਾਲ ਕੀਤੇ ਜਾਣ ਵਾਲੇ ਐਨੂਅਲ ਫੰਕਸ਼ਨ ਜਿਸ ਦੀ ਫੀਸ 200 ਰੁਪਏ ਲਈ ਜਾਂਦੀ ਹੈ, ਜਦਕਿ ਇਸ ਸਾਲ ਸਕੂਲ ਨੇ ਮਾਤਾ ਪਿਤਾ ਨੂੰ ਬਿਨਾਂ ਪੁੱਛੇ ਇੱਕਦਮ ਫੀਸ ਵਧਾ ਦਿੱਤੀ ਹੈ ਤੇ ਐਨੂਅਲ ਫੰਕਸ਼ਨ ਦੀ ਫੀਸ 200 ਤੋਂ 1000 ਕਰ ਦਿੱਤੀ ਹੈ। ਉਹਨਾਂ ਦਾ ਕਹਿਣਾ ਕਿ ਸਕੂਲ ਨੇ ਫਰਮਾਨ ਸਾਰੇ ਬੱਚਿਆਂ ਦੇ ਉੱਪਰ ਥੋਪ ਦਿੱਤਾ ਹੈ ਤੇ ਹਰ ਬੱਚੇ ਲਈ ਫੀਸ ਭਰਨਾ ਜ਼ਰੂਰੀ ਕਰ ਦਿੱਤਾ ਹੈ। ਬੱਚਿਆਂ ਦੇ ਮਾਪਿਆਂ ਦਾ ਕਹਿਣਾ ਕਿ ਉਹਨਾਂ ਦੇ ਬੱਚਿਆਂ ਨੂੰ ਧਮਕਾਇਆ ਗਿਆ ਕਿ ਜੇਕਰ ਉਹਨਾਂ ਵੱਲੋਂ ਫੀਸ ਨਾ ਭਰੀ ਗਈ ਤਾਂ ਉਹਨਾਂ ਨੂੰ ਸਕੂਲ ਦੇ ਪੇਪਰਾਂ ਵਿੱਚ ਨਹੀਂ ਬੈਠਣ ਦਿੱਤਾ ਜਾਵੇਗਾ। ਇਹ ਜੀ ਮਸਲੇ ਤਾਂ ਪੁਰਾਣੇ ਵੀ ਹੈਗੇ, ਖੈਰ ਅਸੀਂ ਕਈ ਵਾਰ ਮਿਲੇ ਹਾਂ। ਇਹ ਐਕਚੁਅਲੀ ਨਾ ਜਿੱਦਾਂ ਡਿਕਟੇਟਰਸ਼ਿਪ ਹੁੰਦੀ ਹੈ ਉੱਦਾਂ ਹੈ। ਮੇਰੇ ਦੋ ਬੱਚੇ ਪੜ੍ਹਦੇ ਆ ਸਕੂਲ 'ਚ, ਸੈਕਿੰਡ ਕਲਾਸ 'ਚ ਅਤੇ ਫੋਰਥ ਸੇਂਟ ਜੋਸਫ ਸਕੂਲ ਮਨੋੜ ਮਨੌਲੀ ਸੁਰ ਦੇ। ਇਹ ਮੈਸੇਜ ਆਇਆ ਥੋੜ੍ਹੇ ਦਿਨ ਪਹਿਲਾਂ, ਅੱਗੇ ਵੀ ਆਉਂਦੇ ਰਹਿੰਦੇ ਆ, ਕਿ 1000 ਰੁਪਏ ਡਿਪੋਜ਼ਿਟ ਕਰਾ ਦਿਓ, ਤੁਹਾਡਾ ਬੱਚਾ ਪਾਰਟੀਸਪੇਟ ਕਰੇਗਾ, ਜਿਹਨੇ ਕਰਨਾ ਪਾਰਟੀਸਪੇਟ ਕਰੇ। ਅਤੇ ਚਲੋ ਅਸੀਂ ਉਹ ਦੇਖਿਆ, ਇਹਨਾਂ ਨੇ ਦੁਬਾਰਾ ਪਾਰਟੀਸਪੇਟ ਨਹੀਂ ਕਰਿਆ। ਹੁਣ ਬੱਚਿਆਂ ਨੇ ਦੁਬਾਰੇ 5-6 ਦਿਨਾਂ ਬਾਅਦ ਫਿਰ ਮੈਸੇਜ ਪਾਤਾ ਵੀ ਹਰ ਬੱਚੇ ਨੂੰ ਕੰਪਲਸਰੀ ਹੈ 1000 ਰੁਪਏ ਲੈ ਕੇ ਆਏ ਔਰ ਪਾਰਟੀਸਪੇਟ ਕਰੇ ਇਸ 'ਚ। ਮੈਡਮ ਦੇ ਫੋਨ ਆਏ ਮੈਨੂੰ ਜੀ, ਸਾਰੇ ਬੱਚਿਆਂ ਦੀ ਫੀਸ ਆ ਗਈ, ਤੁਹਾਡੀ 1-2 ਬੱਚਿਆਂ ਦੀ ਰਹਿੰਦੀ ਹੈ। ਮੈਂ ਕਿਹਾ ਜੀ ਮੈਡਮ ਮੈਂ ਜਮ੍ਹਾਂ ਕਰਾ ਦਾਂਗਾ, ਕੋਈ ਗੱਲ ਨਹੀਂ। ਮੈਂ ਕੱਲ੍ਹ ਜਮ੍ਹਾਂ ਕਰਾਉਣ ਆਉਣਾ ਸੀ, ਮੇਰੀ ਬੇਟੀ ਸਵੇਰੇ ਕਹਿਣ ਲੱਗੀ ਪਾਪਾ ਉਹ ਐਨੂਅਲ ਫੀਸ ਹੈ ਜੋ ਫੰਕਸ਼ਨ ਕੀ ਨਾ 1000 ਰੁਪਏ ਉਹ ਦੇ ਦਿਓ। ਮੈਂ ਕਿਹਾ ਬੇਟਾ ਆਪ ਗਿਰਾ ਦੋਗੇ ਕਹੀਂ ਪਰ ਮੈਂ ਸਕੂਲ ਮੈਂ ਜਮ੍ਹਾਂ ਕਰਵਾ ਦਿੱਤਾ ਹੂੰ। ਅਤੇ ਮੇਰੇ ਕੋਲ ਕਹਿਤੀ ਕਹਿੰਦੀ ਪਾਪਾ ਮੇਰੇ ਕੋਲ ਨਾ ਐਸੇ ਬੋਲਿਆ ਐਗਜ਼ਾਮ ਮੈਂ ਨਹੀਂ ਬੈਠਣੇ ਦੇਂਗੇ ਅਗਰ 1000 ਰੁਪਏ ਨਾ ਦੀਏ ਤੋ। ਅਤੇ ਫਿਰ ਮੈਨੂੰ ਕਲਾਸ ਟੀਚਰ ਨੇ ਫੋਰਥ ਕਲਾਸ ਦੀ ਥਰੈਟੀ ਹੈ ਯਾਰ, ਬੱਚੇ ਨੂੰ ਬੋਲ ਰਹੇ ਵੀ ਤੁਹਾਨੂੰ ਐਗਜ਼ਾਮ ਮੈਂ ਨਹੀਂ ਬੈਠਣ ਦੇ ਜਾਏਗਾ ਆਪਕੋ। ਅਤੇ ਮੈਂ ਉਰੇ ਆ ਕੇ ਗੱਲ ਕਰੀ, ਇਹ ਪ੍ਰਿੰਸੀਪਲ ਮੈਮ ਪਹਿਲਾਂ 1 ਘੰਟਾ ਬਿਠਾ ਕੇ ਰੱਖਿਆ। ਉਸ ਤੋਂ ਬਾਅਦ ਕਹਿੰਦੇ ਅਸੀਂ 2 ਬੰਦੇ ਸੀਗੇ, ਮੈਂ ਕਿਹਾ ਦੋਵਾਂ ਦੀ ਪ੍ਰੋਬਲਮ ਸੇਮ ਹੈ। ਉਹ ਕਹਿੰਦੇ ਨਹੀਂ ਨਹੀਂ ਦੋਵਾਂ ਦਿਨ ਤੁਸੀਂ ਸਿੰਗਲ ਸਿੰਗਲ ਕਰਕੇ ਗੱਲ ਕਰੋ। ਮੈਂ ਕਿਹਾ ਮੈਡਮ ਗੱਲ ਨਹੀਂ ਕਰਨਾ ਚਾਹੁੰਦਾ, ਨਹੀਂ ਕੱਲ੍ਹ ਫਿਰ ਅਸ਼ਮਾ ਕਿਰਨ ਬੈਨਰਜੀ ਨੇ ਟਾਈਮ ਦਿਆ, ਕਹਿੰਦੇ ਵੀ ਤੁਸੀਂ ਕੱਲ੍ਹ ਆ ਜਾਓ 11 ਵਜੇ, ਅਤੇ 11 ਵਜੇ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ। ਅਸੀਂ ਹੋਰ ਪੇਰੈਂਟ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਵੀ ਇਹੀ ਪ੍ਰੋਬਲਮ ਹੈ, ਹੋਰ ਵੀ ਪ੍ਰੋਬਲਮ 1-2। ਅਤੇ ਅੱਜ ਮੈਡਮ ਕਹਿੰਦੀ ਨਹੀਂ ਜੀ ਅਸੀਂ ਕੋਈ ਗੱਲ ਨਹੀਂ ਕਰ ਰਹੇ, ਅਸੀਂ ਕਹ ਰਹੇ ਸਾਡੇ ਨਾਲ ਗੱਲ ਕਰੋ। ਕਹਿੰਦੇ ਨਹੀਂ ਨਹੀਂ ਅਸੀਂ ਗੱਲ ਨਹੀਂ ਕਰਨੀ, ਸਿੰਗਲ ਸਿੰਗਲ ਬੰਦਾ ਆ ਜੇ, ਸਿੰਗਲ ਨੂੰ ਮੈਨੂਪਲੇਟ ਕਰ ਲੈਂਦੇ ਹੋ ਯਾਰ। ਦੂਜੇ ਪਾਸੇ ਮੌਕੇ ਤੇ ਪਹੁੰਚੇ ਤਹਿਸੀਲਦਾਰ ਰੁਪਿੰਦਰ ਸਿੰਘ ਮਨਕੂ ਨੇ ਕਿਹਾ ਕਿ ਬੱਚਿਆਂ ਦੇ ਮਾਤਾ ਪਿਤਾ ਤੇ ਸਕੂਲ ਪ੍ਰਸ਼ਾਸਨ ਦੇ ਵਿੱਚ ਆਪਸੀ ਸਹਿਮਤੀ ਹੋ ਗਈ ਹੈ ਤੇ ਮਾਤਾ ਪਿਤਾ ਦੀ ਮੰਗ ਮੰਨ ਲਈ ਗਈ ਹੈ। ਤਾਂ ਪੇਰੈਂਟਸ ਵੱਲੋਂ ਲਾਇਆ ਗਿਆ ਸੀਗਾ, ਤੁਸੀਂ ਮੌਕੇ ਤੇ ਆਏ ਹੋ ਸਰ, ਕੀ ਨਤੀਜਾ ਨਿਕਲਿਆ ਸਰ? ਜਿਹੜੀ ਵੀ ਪੇਰੈਂਟਸ ਦੀਆਂ ਡਿਮਾਂਡ ਸੀਗੀਆਂ ਜਾਂ ਉਹਨਾਂ ਨੂੰ ਗਿਲੇ ਸ਼ਿਕਵੇ ਸੀਗੇ, ਉਹ ਮੈਨੇਜਮੈਂਟ ਦੇ ਨਾਲ ਉਹਨਾਂ ਦੇ ਸੌਰਟ ਆਊਟ ਕਰਾ ਦਿੱਤੇ ਉਹ ਆਲ ਦੇ ਆਰ ਸੈਟਸ। ਸਰ ਸਕੂਲ ਪ੍ਰਸ਼ਾਸਨ ਵੱਲੋਂ ਬਹੁਤ ਸਮਾਂ ਲਾਇਆ ਗਿਆ ਕਿ ਤੁਹਾਨੂੰ ਆਉਣਾ ਪਿਆ ਉਸ ਚੀਜ਼ ਨੂੰ ਲੈ ਕੇ, ਅਤੇ ਉਹ ਨਾ ਤਾਂ ਮੀਡੀਆ ਸਾਹਮਣੇ ਆਇਆ ਨਾ ਪੇਰੈਂਟਸ ਦੇ ਸਾਹਮਣੇ ਆਇਆ, ਇਹਦੇ ਬਾਰੇ ਸਰ? ਨਹੀਂ ਉਹ ਸਾਰੇ ਹੁਣ ਸਰਟੀਫਾਈ ਹੈ। ਥੈਂਕ ਯੂ। ਮੋਹਾਲੀ ਤੋਂ ਮੇਜਰ ਅਲੀ ਦੀ ਰਿਪੋਰਟ, ਦੈਨਿਕ ਸਵੇਰਾ ਟੀਵੀ।